बिस्मिल्लाहिर्रहमानिर्रहीम। अस्सलाम वालेकुम। मेरी ज़रा तबीयत ख़राब है, महसूस ना करना, गले गुले खराब होए दे। ਇਹ मैदा है, ਇਹਦੇ ਵਿੱਚ ਨਮਕ है, काली मिर्च है, बस। ਅਸੀਂ ਅੱਜ ਬਣਾ ਲਿਆ ਜਿਨ੍ਹਾਂ ਨੂੰ ਕਹਿੰਦੇ ਨੇ ਓਨੀਅਨ ਰਿੰਗ ਵੀ ਤੇ ਪਿਆਜ਼ ਦੇ ਲੱਛੇ ਵੀ ਪੰਜਾਬੀ ਜ਼ੁਬਾਨ 'ਚ, ਠੀਕ ਹੈ। ਇਹ ਸਾਡਾ ਇਹ ਬਣਿਆ ਚੂਰਾ ਇਹਦਾ ਬ੍ਰੈਡ ਦਾ। ਇਹਨੂੰ ਅਸੀਂ ਥੋੜਾ ਜਿਹਾ ਘੋਲ ਬਣਾ ਲਾਂਗੇ। ਹੋਰ ਮਾੜੀ ਚੀਜ਼ ਨੂੰ ਵੀ ਚੰਗੀ ਬਣਾ ਲੈਣਾ ਨਾ, ਉਹ ਵੀ ਕਿਸੇ ਕਿਸੇ ਦਾ ਕੰਮ ਹੈ, ਲੇਕਿਨ ਬਣਾਉਣੀ ਚਾਹੀਦੀ ਹੈ, ਬਣਾਉਣੀ ਚਾਹੀਦੀ। ਬਣਾ ਕੇ ਬੱਚੇ ਖੁਸ਼ ਹੋ ਜਾਂਦੇ ਨੇ, ਨਾਲੇ ਤੇ ਖਾਲਸ ਹੁੰਦੀ ਹੈ, ਸਾਫ਼ ਹੱਥਾਂ ਨਾਲ, ਤੇ ਨਾਲੇ ਫਾਇਦੇ ਦਾ ਫਾਇਦਾ। ਇਹ ਕੀ ਪਾ ਰਹੇ ਹੋ ਵਿੱਚ ਤੁਸੀਂ ਇਹਦੇ ਵਿੱਚ ਮੈਦਾ ਹੈ, ਇਹਦੇ ਵਿੱਚ ਕਾਲੀ ਮਿਰਚ ਹੈ ਤੇ ਨਮਕ ਹੈ, ਬਸ ਤਿੰਨੋਂ ਚੀਜ਼ਾਂ ਦਾ। ਤੇ ਇਹ ਕੀ ਪਾਣੀ ਪਾਇਆ ਤੁਸੀਂ ਮਿਕਸ ਕਰ ਰਹੇ? ਹਾਂਜੀ, ਹੋਰ ਕੀ ਪਾਣਾ ਸੀ ਵਿੱਚ? ਦੁੱਧ ਪਾਣਾ ਸੀ। ਨਹੀਂ ਮੈਂ ਪੁੱਛ ਰਿਹਾ ਨਾ ਤਾਂ ਕਿ ਵਿਊਅਰਸ ਜਿਹੜੇ ਨੇ ਉਹਨਾਂ ਨੂੰ ਪਤਾ ਤੇ ਲੱਗੇ ਕੀ ਪਾ ਰਹੇ ਆ। ਪਾਣੀ ਪਾ ਰਿਹਾ, ਉਹਨਾਂ ਨੂੰ ਪਤਾ ਹੈ, ਪਾਣੀ ਦੱਸਿਆ। ਬੰਦ ਕੀਤੀ ਹੋਈ ਹੈ? ਨਹੀਂ ਚੱਲ ਰਹੀ। ਇਹ ਤੁਹਾਨੂੰ ਕੈਸੇ ਮਿਲਾਉਣ ਵਾਲਾ ਜਿਹੜਾ ਨਾ ਉਹਨੇ ਆਣਾ ਹੈ। ਕੋਈ ਗੱਲ ਨਹੀਂ, ਮਿਲਾਓ। ਲੋ ਜੀ, ਸਾਡਾ ਆਇਲ ਜਿਹੜਾ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਇਹਨੂੰ ਡਿਪ ਕਰ ਲੈਣਾ। ਇੱਕ ਦੇ ਸਟਿਕ ਉਂਗਲਾਂ ਕੀ ਖਰਾਬ ਕਰਨੀਆਂ ਨੇ। ਅੱਛਾ, ਇਹਨੂੰ ਵਿੱਚ ਪਾ ਕੇ ਤੇ ਆਇਲ ਦੇ ਵਿੱਚ? ਹਾਂਜੀ, ਫਿਰ ਇਹਨੂੰ ਇਸ ਤਰ੍ਹਾਂ ਕਰ ਦੇਣਾ। ਬੱਚੇ ਵੀ ਖੁਸ਼ ਹੋ ਜਾਂਦੇ ਨੇ, ਛੋਟੀ ਜੀ ਚੀਜ਼ ਦੇ ਨਾਲ ਖੁਸ਼ ਹੋ ਜਾਂਦੇ ਨੇ, ਜਾਨ ਵੀ ਛੱਡ ਦਿੰਦੇ। ਠੀਕ ਹੈ, ਬਿਸਮਿल्लाहिर्रहमानिर्रहीम। ਹੁਣ ਅਸੀਂ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਲੋ ਜੀ, ਇਹ ਸਾਡੇ ਰਿੰਗ ਜਿਹੜੇ ਨੇ, ਓਨੀਅਨ ਜਿਹੜੇ ਨੇ, ਉਹ ਤਿਆਰ ਹੋ ਗਏ ਨੇ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਮੈਂ ਤੁਹਾਨੂੰ ਚੈੱਕ ਵੀ ਕਰਾ ਦਿਆਂ। ਆਲੂ ਆਜ मज़ेदार बहुत है, दिल का तो सारे खा जा, लेकिन मैं हम नमाज पढ़नी है इस वास्ते चैनल वीडियो का एंड असीं इत्थे करने। साडे चैनल नूं मेहरबानी सब्सक्राइब करो, लाइक करो, शेयर करो। मिलांगे फिर किसी और वीडियो दे नाल। ओके, अल्लाह हाफिज़।